ਸਲਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਜਗਤਾਰ ਸਿੰਘ ਪੁਰੀ, ਡਿਸਟ੍ਰਿਕਟ ਯਮੁਨਾਨਗਰ, ਹਰਿਆਣਾ, ਇੰਡੀਆ। ਆਜ ਯਹਾਂ ਬਿਲਾਸਪੁਰ ਕੀ ਗੁਲਸ਼ਨ ਕਲੋਨੀ ਕੇ ਪਾਸ ਖੜਾ ਹੂੰ। ਤੋ ਹਮ ਇਹ ਸੋਚ ਰਹੇ ਹੈ, ਬਤਾ ਰਹੇ ਹੈ ਕਿ 50 ਸਾਲ ਪਹਿਲੇ ਯਹਾਂ ਕਿਆ ਥਾ, 50 ਸਾਲ ਕੇ ਬਾਅਦ ਆਜ ਯਹਾਂ ਕਿਆ ਹੈ, 50 ਸਾਲ ਕੇ ਬਾਅਦ ਕਿਆ ਯਹਾਂ ਹੋਣੇ ਵਾਲਾ ਹੈ, ਇਸਕਾ ਅੰਦਾਜ਼ਾ ਲਗਾਣਾ ਹੈ ਆਪਨੇ। ਯਹਾਂ ਪੇ 50 ਸਾਲ ਪਹਿਲੇ ਖੇਤੀਬਾੜੀ ਹੋਤੀ ਸੀ। ਜਿਤਨਾ ਮੈਂ ਏਰੀਆ ਆਪਕੋ ਦਿਖਾਊਂਗਾ, ਇਹ ਖੇਤੀਬਾੜੀ ਕਾ ਏਰੀਆ ਥਾ ਯਹਾਂ ਪੇ। ਔਰ ਇਹ ਸਾਹਮਣੇ ਜੋ ਸ਼ੈੱਡ ਦਿਖਾਈ ਦੇ ਰਿਹਾ ਹੈ, ਅਨਾਜ ਮੰਡੀ ਕਾ ਸ਼ੈੱਡ ਹੈ, ਯਹਾਂ ਵੀ ਖੇਤੀਬਾੜੀ ਸੀ ਹੈ। ਪੂਰੇ ਇਹ ਜੋ ਮੈਂ ਆਪਕੋ ਦਿਖਾ ਰਹਾ ਹੂੰ, ਅਭੀ ਵੀ ਖੇਤ ਆਪਕੋ ਨਜ਼ਰ ਆ ਰਹੇ ਹੋਂਗੇ ਕੈਮਰੇ ਪੇ, ਇਹ ਸਭ ਖੇਤੀਬਾੜੀ ਥੀ ਯਹਾਂ ਪੇ, ਅਭੀ ਵੀ ਖੇਤੀਬਾੜੀ ਹੋ ਰਹੀ ਹੈ। ਲੇਕਿਨ ਜਿਤਨਾ ਵੀ ਕੈਮਰੇ ਮੈਂ ਆਪਕੋ ਟਾਵਰ ਔਰ ਜੋ ਵੀ ਮਕਾਨ ਦਿਖਾਈ ਦੇ ਰਹੇ ਹੈ ਕੈਮਰੇ ਮੇਂ ਇਸ ਟਾਈਮ, ਇਹ ਆਜ ਸੇ 50 ਸਾਲ, 30 ਸਾਲ, 20 ਸਾਲ ਪਹਿਲੇ ਇਹ ਸਾਰੇ ਜਗ੍ਹਾ ਪਰ ਖੇਤੀਬਾੜੀ ਹੋ ਰਹੀ ਸੀ। ਬਹੁਤ ਅੱਛੀ ਖੇਤੀਬਾੜੀ ਹੋ ਰਹੀ ਥੀ ਯਹਾਂ ਪੇ। ਲੇਕਿਨ ਪਾਪੂਲੇਸ਼ਨ ਜੋ ਹੈ ਵੋ ਗਾਓਂ ਸੇ ਸ਼ਹਿਰੋਂ ਮੇਂ ਤਬਦੀਲ ਹੋਣੇ ਕੇ ਕਾਰਨ, ਇਧਰ ਖਿਚਾਓ ਹੋਣੇ ਕੇ ਕਾਰਨ, ਇਹ ਸਭੀ ਮਕਾਨ ਜੋ ਹੈ ਇਹ ਨਏ ਨਏ ਬਣ ਰਹੇ ਹੈ ਔਰ ਕਲੋਨੀਆਂ ਬਣ ਰਹੀਆਂ ਯਹਾਂ ਪੇ। ਇਹ ਪੂਰੇ ਕਾ ਪੂਰਾ ਏਰੀਆ ਜੋ ਥਾ, ਇਹ ਖੇਤੀਬਾੜੀ ਯਹਾਂ ਪੇ ਹੋ ਰਹੀ ਥੀ। ਆਜ 50 ਸਾਲ ਮੇਂ ਆਜ ਜੋ ਹੈ ਇਹ ਯਹਾਂ ਕੀ ਇਹ ਹਾਲਤ ਹੈ। ਔਰ ਆਜ ਸੇ 50 ਸਾਲ ਬਾਅਦ ਕਿਆ ਹਾਲਤ ਹੋ ਗਈ ਯਹਾਂ ਕੀ, ਵੋ ਆਪਣੇ ਖੁਦ ਅੰਦਾਜ਼ਾ ਲਗਾਉਣਾ ਹੈ ਕਿ ਆਜ ਸੇ 50 ਸਾਲ ਕੇ ਬਾਅਦ ਯਹਾਂ ਪੇ ਕਿਆ ਮਾਹੌਲ ਹੋਗਾ, ਕਿਆ ਯਹਾਂ ਪੇ ਸਥਿਤੀ ਹੋਗੀ, ਯਹਾਂ ਪੇ ਕਿਸ ਤਰ੍ਹਾਂ ਸੇ ਯਹਾਂ ਕਾ ਮਾਹੌਲ ਹੋਗਾ, ਇਹ ਹਮ ਆਪਕੋ ਦਿਖਾ ਰਹੇ ਹੈ। ਤੋ ਆਗੇ ਜੋ ਹੈ ਵੋ ਆਪਣੇ ਖੁਦ ਇਸਕਾ ਅੰਦਾਜ਼ਾ ਲਗਾਉਣਾ ਹੈ ਕਿ 50 ਸਾਲ ਕੇ ਬਾਅਦ ਯਹਾਂ ਸਥਿਤੀ ਕੈਸੀ ਹੋਗੀ। ਕਿਉਂਕਿ ਮੈਂ ਤਾਂ 50 ਸਾਲ ਸੇ ਪਹਿਲੇ ਕਾ ਜੋ ਔਰ ਅਭੀ ਕਾ ਜੋ ਮੈਂ ਇਸਕੋ ਕੰਪੇਅਰ ਕਰ ਰਹਾ ਹੂੰ, ਤੋ ਬਹੁਤ ਹੀ ਮੇਰੇ ਕੋ ਐਸਾ ਲੱਗ ਰਿਹਾ ਕਿ ਬਿਲਕੁਲ ਹਮਨੇ ਕਭੀ ਇਹ ਸੋਚਾ ਵੀ ਨਹੀਂ ਥਾ ਕਿ ਇਹ ਐਸਾ ਕਾਮ ਹੋ ਜਾਏਗਾ। ਇਹ ਦੇਖੀ ਸਾਰੇ ਖੇਤ ਥੇ ਯਹਾਂ ਪੇ ਔਰ ਇਹ ਮਕਾਨ, ਨਏ ਨਏ ਮਕਾਨ ਕੁਛ ਬਣੇ ਹੋਏ ਹੈ, ਕੁਛ ਬਣ ਰਹੇ ਹੈ, ਬਹੁਤ ਅੱਛੇ ਮਕਾਨ ਬਣ ਰਹੇ ਹੈ। ਤੋ ਇਸਕਾ ਕਾਰਨ ਇਹ ਹੈ ਕਿ ਗਾਓਂ ਸੇ ਲੋਕ ਜੋ ਹੈ ਵੋ ਸ਼ਹਿਰੋਂ ਕੀ ਔਰ ਮੁੜ ਗਏ ਹੈ, ਗਾਓਂ ਸੇ ਛੋੜ ਛੋੜ ਕੇ ਸ਼ਹਿਰੋਂ ਮੇਂ ਮਕਾਨ ਬਣਾਉਣੇ ਸ਼ੁਰੂ ਕਰ ਦੀਆਂ, ਸੁਵਿਧਾਏ ਹੈ ਸ਼ਹਿਰੋਂ ਮੇਂ। ਤੋ ਹਮਾਰੇ ਬਤਾਨੇ ਕਾ ਮਕਸਦ ਆਪਕੋ ਯਹੀ ਹੈ ਕਿ 50 ਸਾਲ ਪਹਿਲੇ ਯਹਾਂ ਖੇਤੀ ਹੋ ਰਹੀ ਥੀ, ਆਜ ਯਹਾਂ ਵੀ ਇਹ ਬਿਲਡਿੰਗੇ ਹੈ, ਔਰ 50 ਸਾਲ ਕੇ ਬਾਅਦ ਯਹਾਂ ਕਿਆ ਹੋਗਾ ਇਸ ਏਰੀਏ ਮੇਂ, ਵੋ ਆਪ ਖੁਦ ਅੰਦਾਜ਼ਾ ਲਗਾਏ। ਇਹ ਬਿਲਾਸਪੁਰ ਕੀ ਜੋ ਗੁਲਸ਼ਨ ਕਲੋਨੀ ਹੈ, ਉਸਕੇ ਮੈਂ ਦਕਸ਼ਿਣ ਸਾਈਡ ਮੈਂ ਖੜਾ ਹੂੰ, ਸਾਊਥ ਸਾਈਡ ਮੈਂ ਖੜਾ ਹੂੰ ਮੈਂ। ਔਰ ਇਹ ਜੋ ਰੋਡ ਹੈ, ਇਹ ਚੰਦਾਖੇੜੀ ਰੋਡ ਹੈ, ਇਹ ਏਰੀਆ ਖੇਤੀਬਾੜੀ ਕਾ ਏਰੀਆ ਥਾ ਜੇ। ਔਰ ਇਹ ਜੋ ਕੋਠੀਆਂ ਦਿਖਾਈ ਦੇ ਰਹੀਆਂ, ਇਹ ਵੀ ਖੇਤੋਂ ਮੇਂ ਹੈ ਭਾਈ, ਚੰਦਾਖੇੜੀ ਕੇ ਖੇਤੋਂ ਮੇਂ ਹੈ ਜੇ। ਔਰ ਇਹ ਸਾਰਾ ਏਰੀਆ ਜੋ ਹੈ ਇਹ ਐਗਰੀਕਲਚਰ ਏਰੀਆ ਥਾ ਜੇ। ਔਰ ਇਹ ਅਭੀ ਮਕਾਨ ਬਣ ਰਹੇ ਹੈ, ਕੁਛ ਬਣੇ ਹੈ, ਬਹੁਤ ਅੱਛੇ ਅੱਛੇ ਮਕਾਨ ਹੈ। ਔਰ ਇਹ 50 ਸਾਲ ਕੇ ਬਾਅਦ ਯਹਾਂ ਕਿਆ ਸਥਿਤੀ ਹੋਗੀ, ਤੋ ਵੋ ਆਪਣੇ ਖੁਦ ਅੰਦਾਜ਼ਾ ਲਗਾਉਣਾ ਹੈ ਇਸ ਬਾਤ ਕਾ। ਤੋ ਇਹ ਹਮਾਰਾ ਮੇਨ ਮਕਸਦ ਇਹੀ ਹੈ ਕਿ ਹਮ ਇੱਕ ਸਰਵੇ ਕਰ ਰਹੇ ਹੈ ਕਿ 50 ਸਾਲ ਬਾਅਦ, 50 ਸਾਲ ਪਹਿਲੇ ਹਮਾਰਾ ਕਿਆ ਸਥਿਤੀ ਸੀ ਹਮਾਰੇ ਸਮਾਜ ਮੇਂ, ਆਜ ਕਿਆ ਹੈ, ਔਰ ਆਜ ਸੇ 50 ਸਾਲ ਬਾਅਦ ਕਿਆ ਹੋਗਾ ਯਹਾਂ ਪੇ, ਵੋ ਅੰਦਾਜ਼ਾ ਆਪ ਖੁਦ ਲਗਾਏਂਗੇ। ਓਕੇ, ਵੀਡੀਓ ਦੇਖਣੇ ਕੇ ਲਿਏ ਆਪਕਾ ਧੰਨਵਾਦ।